मेरे प्यारे वीरो, मेरे वालों सतपाल सिंह लौंगोदेवा साबका थानेदार वालों सारे नूं प्यार भरी सत श्री अकाल। मैं अज यह जिहड़ी वीडियो है मैं आपदे महकमे दे प्रति आपदे मुलाजमां दे नाल हमदर्दी रखदा होया यह वीडियो मैं पा रहा। मेरी सारे जिन्ने रिटायर्ड पुलिस अफसर सारे नूं हथ बन के बेनती है भी आपां इह वर्दी पाई आ ते आपां महकमे दा खादा नमक जिथे साडा कोई मुलाजम सही है जे उहदे नाल कोई करदा धक्का ते जिहड़े जिले दे विच आपां सारे बैठे हां ते उस जिले दे विच उस मुलाजम दा साथ दिया करो। आ मैं हुणे आखिआ बंदा कोई भाणा भूणा सिद्धू पता नहीं की आ उह देखो सारी पुलिस नूं गाला कढ रिहा उहदे जिहड़े लफ्ज़ आ उह निजी तौर ते साले साला शब्द वरत रिहा ठग ते फिर उह मुंडे दे उत्ते करप्शन दा उस केस जिहड़ा उत्ते दर्ज होया पता जे तां उह उहदी अखराज रिपोर्ट मंजूर हुई है देखो नहीं दुबारा जिहड़ी हैगी उहदी रीइनवैसटीगेशन दुबारा होनी चाहीदी आ दुबारा इहदी रीइनवैसटीगेशन होनी चाहीदी आ ते जिहड़ा हुण इहने जिहड़े मुलाजम नूं शरेआम नाल धमकियां लै के सारी वर्दी नूं इहने गंद बकिआ भगवंत मान नूं उहदा की रौला केजरीवाल नाल की रौला सिद्धा जाके टक्कर लिओ जलंधर फिरदे उहनां नूं मिलने जाके पुलिस दे नाल उह देखो उह बंदा किस तरह हाइपर हो रिहा जिस तरह उह कोई पता नहीं की उह अपने आप नूं समझदा इन्नी एकात तों बाहर नहीं होईदा हुंदा अगे तेरे वर्गा इक तड़ चक करन गिआ सीगा पुलिस दी ते हुण कर लई आ ते हुण देख लै फिर पता नहीं नाल किन्नियां कितें होर की कुछ करा के ते हुण लेरां वजदियां ते मेरी एस एस पी साहब बरनाला नूं बेनती है एस एच ओ जिथे उह मुंडा तैनात आ जिहड़े वी थाने च हैगा उह तों कंप्लेंट तुरंत उह मुंडा कंप्लेंट देवे ते सख्त एक्शन लिया जावे करप्शन दा दोष लाउणा उन्ना ही गिना जिन्ना करप्शन लैणा दोष लाया उहने उहदी दित्ती हुई करप्शन साबित नहीं हो रही ते ना पता नहीं उह कदों दी गल कर रिहा क्योंकि उस क्योंकि मुलाजम ने क्योंकि इन्हें पहला कहा कि जिथे प्रशासन के मतलब पुलिस सियासी लीडर नाल आउंदी है भी असीं कुट्टांगे लै तैनूं मेरा चैलेंज है तू किसे मुलाजम नूं उंगल ला के दिखाई तैनूं दसांगे फिर पता नहीं तेरे वर्गे किन्ने लत्तां थले दी कढे इत्थे जिहड़ा तू आपदे आप गाउंडर बणिआ की आ तू आस्ट्रेलिया की गल करदा ना भी आस्ट्रेलिया की पुलिस इहो जी है ते आस्ट्रेलिया तेरे वर्गियां जूठां वी रहिंदियां उत्थों दे लोग भी आपदी पुलिस दा सत्कार करदे आ ते तेरे वर्गा फिर किहो जिहे सत्कार दा हकदार आ उह तेरी भाषा दसदी आ तूं भी तेरे भी कोई भैण होगी तेरे भी कोई धी होगी तूं उहनूं लफ्ज़ की वरत रिहा मुंडे नूं उह तेरी कोई रिश्तेदारी सी कुड़ी मेरा ख्याल पता नहीं उह पटियाले जिले नाल कोई संबंधित सी जिड्डा कि तूं हैगा साफ सुथरा तूं आपदी जबान ते कंट्रोल कर ते मेरी बाई लखे सधाणे नूं भी मैं लखे तेरी बहुत इज्जत करदा बहुत थावां ते तूं मैनूं मिलिआ ਇਹੋ ਜਿਹੇ ਬੰਦੇ ਨੂੰ ਜਾਂ ਤਾਂ ਉਹਦੇ ਗਰੁੱਪ ਚੋਂ ਬਾਹਰ ਕਰ ਦਈਦਾ ਹੁੰਦਾ ਤੇ ਜਾਂ ਫਿਰ ਇਹੋ ਜਿਹੇ ਨੂੰ ਇਹੋ ਜਿਹੀ ਇਕਾਤ ਦੱਸੀ ਦੀ ਵੀ ਤੇਰੀ ਇੰਨੀ ਕਹਤੇ ਥੁੱਕ ਤੱਕ ਰਹਿ ਠੀਕ ਹੈ ਇਸ ਕਰਕੇ ਮੈਂ ਸਵੇਰੇ ਅਸੀਂ ਮਿਲਾਂਗੇ ਐਸ ਐਸ ਪੀ ਸਾਹਿਬ ਬਰਨਾਲਾ ਨੂੰ ਤੇ ਮੈਂ ਡੀ ਜੀ ਪੀ ਸਾਹਿਬ ਨੂੰ ਵੀ ਰਿਟਰਨ ਦੇਵਾਂਗੇ ਜਿੰਨੇ ਇਹਦੇ ਖਿਲਾਫ਼ ਜਿੱਥੇ ਜਿੱਥੇ ਮੁਕੱਦਮੇ ਆ ਇਹਦੇ ਖਿਲਾਫ਼ ਦਰਜ ਕਰਾਇਆ ਜਾਂ ਜਿਹਦੇ ਕਿਸੇ ਨੇ ਇਹਨੇ ਧੱਕਾ ਕੀਤਾ ਜਿਹੜੀ ਇਹ ਬਲੈਕਮੇਲਿੰਗ ਇਹਨਾਂ ਨੇ ਸ਼ੁਰੂ ਕੀਤੀ ਉਹ ਸਭ ਦੁਨੀਆ ਜਾਣਦੀ ਹੈ ਇਹਨੂੰ ਬੋਲਣ ਦੀ ਅਕਲ ਨਹੀਂ ਕਿਸੇ ਲੜਕੀ ਨਾਲ ਕਿਵੇਂ ਗੱਲ ਕਰਨੀ ਇੱਥੇ ਕਿਸੇ ਉਧਰ ਵੀ ਕਿਤੇ ਉੱਥੇ ਜਾ ਕੇ ਇਹ ਕਿਸੇ ਚੰਡੀਗੜ੍ਹ ਧਰਨਾ ਲੱਗਾ ਉੱਥੇ ਉਹ ਲੜਕੀਆਂ ਨੂੰ ਉੱਥੇ ਕਿਵੇਂ ਬੋਲ ਰਿਹਾ ਇਹ ਜੋ ਕੁੜੀਆਂ ਮੇਰੀ ਗੱਲ ਸੁਣਦੀਆਂ ਵੀ ਇੱਥੇ ਕੰਪਲੇਂਟ ਦੇਣੇ ਤੇ ਅਸੀਂ ਉਹਨਾਂ ਦੀ ਮਦਦ ਕਰਾਂਗੇ ਜਿੱਥੇ ਸਾਡੀ ਲੋੜ ਹੈ ਤੇ ਹੁਣ ਇਹਨੇ ਪੁਲਿਸ ਨੂੰ ਚੈਲੰਜ ਕੀਤਾ ਤੇ ਪੁਲਿਸ ਦੇ ਉੱਤੇ ਇਹਨੇ ਕਰਪਸ਼ਨ ਦੇ ਦੋਸ਼ ਲਾਏ ਆ ਜੋ ਕਿ ਸਿੱਧ ਨਾ ਇਹ ਕਰ ਸਕਿਆ ਤੇ ਨਾ ਇਹ ਦੋਸ਼ ਲਾ ਰਿਹਾ ਸਿਰਫ ਜੇ ਫਿਰ ਇਹਨੇ ਦਿੱਤੀ ਹੈ ਕਰਪਸ਼ਨ ਤੇ ਇਹਨੇ ਕਿਉਂ ਦਿੱਤੀ ਕਿਉਂਕਿ ਰਿਸ਼ਵਤ ਦੇਣਾ ਵੀ ਜੁਰਮ ਹੈ ਉਹਦੇ ਤਹਿਤ ਇਹਦੇ ਖਿਲਾਫ਼ ਮੁਕੱਦਮਾ ਦਰਜ ਕਰੋ ਤੇ ਇਹਦਾ ਐਲ ਓ ਸੀ ਜਾਰੀ ਕਰੋ ਐਲ ਓ ਸੀ ਜਾਰੀ ਕਰਕੇ ਦੀ ਸਿੱਧੀ ਏਅਰਪੋਰਟ ਤੋਂ ਅਰੈਸਟ ਹੋਵੇ ਇਹਦੀ ਨਹੀਂ ਅਸੀਂ ਫਿਰ ਪ੍ਰੋਟੈਸਟ ਕਰਾਂਗੇ ਫਿਰ ਨਾ ਕਿਉਂ ਵੀ ਪੁਲਿਸ ਦੇ ਖਿਲਾਫ਼ ਪੁਲਿਸ ਟੈਸਟ ਕਰਦੀ ਹੈ ਅਸੀਂ ਆਪਦੇ ਉਦੋਂ ਜੱਜ ਦੇ ਕਿਸੇ ਨੇ ਮੁਲਾਜ਼ਮ ਨੂੰ ਧੱਕੇ ਮਾਰਦੇ ਕੀ ਗੱਲ ਇਹ ਲਵਾਰਸ ਨੇ ਮੈਂ ਸਾਰੇ ਪੁਲਿਸ ਮੁਲਾਜ਼ਮਾਂ ਨੂੰ ਬੇਨਤੀ ਕਰਦਾ ਆਪਣੇ ਆਪ ਨੂੰ ਲਵਾਰਸ ਨਾ ਸਮਝੋ ਅਸੀਂ ਤੁਹਾਡੇ ਪਿੱਛੇ ਖੜੇ ਹਾਂ ਜਿੱਥੋਂ ਤੱਕ ਵੀ ਜਾਣਾ ਪਿਆ ਜੈਸਾ ਤੱਕ ਜਾਣਾ ਪਿਆ ਜਿਹੜੇ ਚੰਗੇ ਮੁਲਾਜ਼ਮਾਂ ਵਧੀਆ ਡਿਊਟੀ ਕਰਦੇ ਉਹਨਾਂ ਦੇ ਖਿਲਾਫ਼ ਜਿੱਥੇ ਕਹੋਗੇ ਜਾਵਾਂਗੇ ਜਿੱਥੇ ਸਾਡੀ ਲੋੜ ਅੱਧੀ ਰਾਤ ਨੂੰ ਮੇਰਾ ਫੋਨ ਹੈ 97-8074-74-6022 ਤੇ ਮੈਂ ਤੈਨੂੰ ਇਹ ਵੀ ਦੱਸ ਦਿੰਦਾ ਤੇਰੀ ਜ਼ਬਾਨ ਵੀ ਤਾਂ ਹੀ ਖੁੱਲੀ ਆ ਵੀ ਭਗਵੰਤ ਮਾਨ ਵਰਗਾ ਮੁੱਖ ਮੰਤਰੀ ਹੈ ਕਿਤੇ ਸੁਖਬੀਰ ਵਰਗਾ ਦੇ ਰਾਜ ਤੂੰ ਵੇਦਾ ਬੋਲ ਕੇ ਤੈਨੂੰ ਦੱਸ ਦਿੰਦੇ ਅਗਲੇ ਫਿਰ ਕਿਹੜੇ ਭਾਅ ਵਿਕਦੀ ਆ ਜਾਂ ਕਿਤੇ ਕੈਪਟਨ ਦੀ ਸਰਕਾਰ ਤੂੰ ਬੋਲ ਕੇ ਦਿਖਾਉਂਦਾ ਹੱਦ ਹੋ ਗਈ ਯਾਰ ਤੇਰੀ ਲੜਾਈ ਆ ਲੜ ਸਾਨੂੰ ਕੀ ਲੋੜ ਆ ਤੂੰ ਟਿਕਟ ਲੈਣੀ ਕਦੋਂ ਲੜਨਾ ਲੜ ਤੂੰ ਪੁਲਿਸ ਮੁਲਾਜ਼ਮਾਂ ਨੂੰ ਸਾਰੀ ਪੁਲਿਸ ਨੂੰ ਟਾਰਗੇਟ ਕਰ ਰਿਹਾ ਤੂੰ ਸਾਲੇ ਸ਼ਬਦ ਵਰਤ ਰਿਹਾ ਕੀ ਆ ਤੂੰ ਹੈ
ਟੁੱਕੀ ਦੀ ਤੇਰੀ ਔਕਾਤ ਨੀ ਚਵਲੇ ਤੂੰ ਗੱਲਾਂ ਕਰਦਾ ਤੂੰ ਵਰਦੀ ਤੇ ਦਾਗ ਚੱਕਦਾ ਉਂਗਲਾਂ ਤੂੰ ਤੈਨੂੰ ਕੀ ਪਤਾ ਵਰਦੀ ਨੇ ਕੀ ਕੁਛ ਹੁਣ ਤੱਕ ਕੀਤਾ ਆ ਤੇਰੇ ਵਰਗੇ ਜਿਹੜੇ ਰਾਤ ਨੂੰ ਸੌਂਦੇ ਨਾ ਇਹਨਾਂ ਦੇ ਸਿਰ ਤੇ ਸੁੱਤੇ ਪਏ ਨੇ ਜਿਹੜੇ ਰਾਤ ਨੂੰ ਸਾਰੀ ਸਾਰੀ ਰਾਤ ਉਹ ਗਸ਼ਤਾਂ ਕਰਦੇ ਆ ਮੋਟਰਸਾਈਕਲਾਂ ਤੇ ਸਹੀ ਸਹੀ ਰਾਤ ਤੁਰੇ ਫਿਰਦੇ ਆ ਸਾਰੇ SHO ਰਾਤ ਨੂੰ ਤੁਰੇ ਫਿਰਦੇ ਉਹਨਾਂ ਦੀ ਖਾਤਰ ਸੌਂਦੇ ਆ ਤੁਸੀਂ ਉਹ ਆਪਦੀ ਨੀਂਦ ਖਰਾਬ ਕਰਦੇ ਆ ਤਾਂ ਤੁਹਾਡੀ ਤੁਹਾਡੀ ਨੀਂਦ ਆਉਂਦੀ ਆ ਸੁੱਖ ਦੀ ਜਿਹੜੀ ਸੌਂਦੇ ਤੇ ਜੇ ਪੁਲਿਸ ਨਾ ਹੋਵੇ ਤੇ ਇਹ ਜੂਠਾਂ ਤੋਂ ਘਰਾਂ ਤੋਂ ਕੱਢ ਕੱਢ ਲੈ ਜਾਣ ਤੇ ਮੇਰੀ ਦੁਆਰਾ ਫਿਰ ਬਾਈ ਲੱਖੇ ਮੈਂ ਤੇਰੀ ਬਹੁਤ ਰਿਸਪੈਕਟ ਕਰਦਾ ਇਸ ਬੰਦੇ ਨੂੰ ਨੱਥ ਪਾ ਤੇ ਨਹੀਂ ਫਿਰ ਪ੍ਰਸ਼ਾਸਨ ਨਾਲ ਟਕਰਾਅ ਜਿਹੜਾ ਇਹ ਚੰਗਾ ਨਹੀਂ ਹੁੰਦਾ ਇਸ ਕਰਕੇ ਮੇਰੀ ਸਾਰੇ ਪੁਲਿਸ ਮੁਲਾਜ਼ਮਾਂ ਨੂੰ ਦੁਆਰਾ ਫਿਰ ਬੇਨਤੀ ਐਵੇਂ ਕਿਸੇ ਦੇ ਅੱਗੇ ਦਬਿਆ ਨਾ ਕਰੋ ਠੀਕ ਹੈ ਜੇ ਕੋਈ ਗੱਲ ਇਹੋ ਜਿਹੀ ਕਰਦਾ ਬਿਲਕੁਲ ਨਾ ਉਹਦੇ ਅੱਗੇ ਦਬਣਾ ਨਹੀਂ ਅਗਲੋ ਅੜੋ ਸਾਨੂੰ ਦੱਸੋ ਜਿੱਥੇ ਤੁਸੀਂ ਸਹੀ ਹੋ ਅਸੀਂ ਤੁਹਾਡੇ ਨਾਲ ਡਟ ਕੇ ਖੜੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।